ਅਸਲਾਮ ਅਲੈਕੁਮ ਸਤਿ ਸ਼੍ਰੀ ਅਕਾਲ ਵਿਊਵਰ ਅੱਜ ਬਸ ਮੈਂ ਘਰੋਂ ਨਿਕਲੀ ਹਾਂ ਅਤੇ ਅੱਜ ਮੌਸਮ ਕਾਫੀ ਅੱਛਾ ਹੈਗਾ ਸੀ ਅਤੇ ਮੈਂ ਸੋਚਿਆ ਕਿ ਉਹਨਾਂ ਵਲਾਗ ਬਣਾਏ ਜਾਣ ਅਤੇ ਜੁੰਮੇ ਦਾ ਦਿਨ ਹੈ ਇਸ ਕਰਕੇ ਮੈਂ ਅੱਜ ਘਰੋਂ ਨਿਕਲਿਆ ਵਲੋਗ ਬਣਾਉਣ ਵਾਸਤੇ ਅੱਜ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਸੂਰਜ ਦਾ ਕਾਫੀ ਅੱਛਾ ਮੰਜ਼ਰ ਹੈਗਾ ਵਾ ਅਤੇ ਕੈਮਰੇ ਤਾਂ ਹੋ ਰਹੀ ਸੀ ਇਸ ਤਰ੍ਹਾਂ ਤੁਸੀਂ ਸੂਰਜ ਦਾ ਮੰਜ਼ਰ ਦੇਖ ਲਿਆ ਹੁਣ ਮੇਰੇ ਬੈਕ ਸਾਈਡ 'ਤੇ ਤੁਸੀਂ ਮੰਜ਼ਰ ਦੇਖੋ ਸਹਿਰਾ ਦਾ ਬਹੁਤ ਜ਼ਿਆਦਾ ਰਕਬੇ 'ਤੇ ਫੈਲਿਆ ਹੋਇਆ ਵਾ ਕਾਫੀ ਵੱਡਾ ਸਹਿਰਾ ਹੈਗਾ ਵਾ ਇਹ ਦੇਖੋ ਤੁਸੀਂ ਬਹੁਤ ਧੁੱਦਲ ਮੌਜੂਦ ਹੈਗੀ ਹੈ ਅਤੇ ਦੇਖੋ ਮੇਰੇ ਪੈਰ ਜਿਹੜੇ ਹੈਗੇ ਆ ਇਹ ਅੰਦਰ ਦੱਸਦੇ ਪਏ ਆ ਇੱਥੇ ਤੁਰਨਾ ਬਹੁਤ ਔਖਾ ਵਾ ਬਹੁਤ ਔਖਾ ਤੁਰਨਾ ਬਾਕੀ ਮੈਂ ਦੱਸ ਦੇਵਾਂਗਾ ਜਿਹੜੇ ਮੇਰੇ ਵੀਰ ਭਰਾ ਇੱਥੇ ਰਹਿੰਦੇ ਆ ਇਸ ਇਲਾਕੇ 'ਚ ਰਹਿੰਦੇ ਆ ਉਹਨਾਂ ਦੀ ਕਾਫੀ ਹਿੰਮਤ ਹੈ ਉਹ ਇੱਥੇ ਆਪਣੇ ਖੇਤੀਬਾੜੀ ਕਰਦੇ ਆ ਅਤੇ ਬਹੁਤ ਮਿਹਨਤ ਕਰਦੇ ਆ ਸੁਬਹ ਸਵਖਤ ਉੱਠ ਜਾਂਦੇ ਆ ਸਵਖਤ ਉੱਠ ਕੇ ਆਪਣੇ ਕੰਮਕਾਰ ਇੱਥੇ ਕਰਦੇ ਹੈਗੇ ਆ ਅਤੇ ਸਾਰਾ ਦਿਨ ਉਹ ਕੰਮ ਕਰਦੇ ਆ ਸਾਰਾ ਦਿਨ ਕੰਮਕਾਰ ਕਰਕੇ ਉਹ ਜਿਹੜੇ ਹੈਗੇ ਆਪਣੀ ਮਿਹਨਤ ਦੀ ਰੋਟੀ ਖਾਂਦੇ ਆ ਅਤੇ ਇਹ ਪੰਜਾਬੀ ਸੰਗਤ ਆ ਪੰਜਾਬੀ ਸੰਗਤ ਦੀ ਇਹੀ ਮਜ਼ਾ ਵਾ ਕਿ ਹਰ ਚੀਜ਼ ਜਿਹੜੀ ਹੈਗੀ ਆ ਤੁਹਾਨੂੰ ਇੱਥੇ ਜਿਹੜੀ ਹੈਗੀ ਆ ਖਾਲਸ ਲੱਭ ਜਾਂਦੀ ਆ ਕਿਉਂਕਿ ਲੋਕ ਬੜੇ ਚਾਹਣ ਵਾਲੇ ਲੋਕ ਆ ਪਿਆਰ ਮੁਹੱਬਤ ਕਰਨ ਵਾਲੇ ਲੋਕ ਆ ਪੰਜਾਬੀਆਂ ਦਾ ਫਿਰ ਤੁਹਾਨੂੰ ਪਤਾ ਵਾ ਪੰਜਾਬੀ ਤਾਂ ਆਪਾਂ ਫਿਰ ਜਿਹੜੇ ਹੈਗੇ ਹਾਂ ਆਪਾਂ ਸੀਨੇ ਲਾਉਣ ਵਾਲੇ ਲੋਕ ਹਾਂ ਹਰ ਬੰਦੇ ਨੂੰ ਆਪਾਂ ਸੀਨੇ ਲਾ ਲਈਦਾ ਮੈਂ ਹੁਣ ਇੱਕ ਗੱਲ ਕਹਿਣਾ ਚਾਹਾਂਗਾ ਉਹਨਾਂ ਵੀਰ ਭਰਾਵਾਂ ਨੂੰ ਕਿਹੜੇ ਮੁਲਕੋਂ ਬਾਹਰ ਰਹਿੰਦੇ ਆ ਕਿਹੜੇ ਕਦੇ ਪਿੰਡ 'ਚ ਨਹੀਂ ਆਏ ਹੈਗੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਸਾਡੇ ਪਿੰਡਾਂ 'ਚ ਆਓ ਅਤੇ ਤੁਸੀਂ ਦੇਖੋ ਕਿ ਪਿੰਡ ਦੇ ਲੋਕ ਕਿੰਨੇ ਮਹਿਮਾਨ ਨਵਾਜ਼ ਹੁੰਦੇ ਆ ਉਹਨਾਂ ਨੂੰ ਬਹੁਤ ਖੁਸ਼ੀ ਚੜ੍ਹ ਜਾਂਦੀ ਹੈ ਕਦੋਂ ਕੋਈ ਮਹਿਮਾਨ ਆਉਂਦਾ ਵਾ ਕਿਉਂਕਿ ਮਹਿਮਾਨ ਰੱਬ ਦੀ ਰਹਿਮਤ ਹੁੰਦਾ ਵਾ ਅਤੇ ਇਸ ਕਰਕੇ ਸਾਡੇ ਜਿਹੜੇ ਪੰਜਾਬੀ ਭਰਾ ਹੈਗੇ ਆ ਉਹ ਬਹੁਤ ਮਿਲਨਸਾਰ ਹੈਗੇ ਆ ਉਹ ਅੱਲਾ ਮਹਿਮਾਨ ਨੂੰ ਅੱਲਾ ਦੀ ਰਹਿਮਤ ਸਮਝਦੇ ਆ ਬਸ ਪੰਜਾਬੀ ਮੇਰੇ ਭਰਾ ਹੈਗੇ ਆ ਉਹ ਇਹ ਨਹੀਂ ਦੇਖਦੇ ਕਿ ਮਹਿਮਾਨ ਕਿੰਨੇ ਆਏ ਹੈਗੇ ਆ 10-15 ਬੰਦੇ ਵੀ ਹੋਣ ਅਤੇ ਉਹਨਾਂ ਵਾਸਤੇ ਕੋਈ ਔਖੀ ਗੱਲ ਨਹੀਂ ਹੈਗੀ ਉਹ ਰੱਬ ਦੀ ਰਹਿਮਤ ਸਮਝਦੇ ਆ ਮਹਿਮਾਨ ਨੂੰ ਉਹ ਇਹ ਸਮਝਦੇ ਕਿ ਰੱਬ ਦੀ ਰਹਿਮਤ ਆ ਕਿ ਸਾਡੇ ਘਰ ਰਹਿਮਤ ਭੇਜੀ ਹੈ ਰੱਬ ਨੇ ਅਤੇ ਰੱਬ ਵੀ ਜਿਹੜਾ ਹੈਗਾ ਇਹਦਾ ਬੰਦੋਬਸਤ ਕਰੇਗਾ ਤੁਹਾਨੂੰ ਅੱਗੇ ਪਿੰਡ ਦਾ ਮਾਹੌਲ ਦਿਖਾਉਂਦੇ ਹਾਂ ਕਿ ਪਿੰਡ ਕਿਸ ਤਰ੍ਹਾਂ ਦਾ ਹੁੰਦਾ ਵਾ ਕੀ ਖੂਬਸੂਰਤੀ ਹੁੰਦੀ ਹੈ ਪਿੰਡ 'ਚ ਚਲੋ ਫਿਰ ਚੱਲਦੇ ਹਾਂ ਆਪਾਂ ਆਪਣੇ ਚਾਚੇ ਅਤੇ ਮੇਰੇ ਨਾਲ ਚਾਚਾ ਜੀ ਮੌਜੂਦ ਆ ਆਓ ਆਪਾਂ ਪੁੱਛਦੇ ਹਾਂ ਚਾਚਾ ਜੀ ਕੋਲੋਂ ਅਸਲਾਮ ਵਾਲੇਕੁਮ ਜੀ ਵਾਲੇਕੁਮ ਸਲਾਮ ਚਾਚਾ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਮੁਹੰਮਦ ਮੁਜ਼ੱਫਰ ਹੈ ਜੀ ਚਾਚਾ ਜੀ ਤੁਸੀਂ ਹੁਣ ਇਹ ਦੱਸੋ ਕਿ ਆਪਣਾ ਜਿਹੜਾ ਚੱਕ ਦਾ ਮਾਹੌਲ ਹੈਗਾ ਵਾ ਇਹ ਕਿਸ ਤਰ੍ਹਾਂ ਦਾ ਹੁੰਦਾ ਵਾ ਠੀਕ ਹੈ ਮਾਹੌਲ ਚੱਕ ਦਾ ਸਾਡੇ ਤਾਂ ਬਸ ਸਹੀ ਆ ਅਲਹਮਦੁਲਿਲਾ ਅਤੇ ਬਾਕੀ ਜਿਹੜਾ ਹੈ ਕਿ ਅਸੀਂ ਇਹ ਸੁਣਿਆ ਕਿ ਚੱਕ ਦੇ ਲੋਕ ਬੜੇ ਮਹਿਮਾਨ ਨਵਾਜ਼ ਹੁੰਦੇ ਆ ਬਿਲਕੁਲ ਮਹਿਮਾਨਾਂ ਦੀ ਕਾਫੀ ਇੱਜ਼ਤ ਕਰਦੇ ਆ ਜੀ ਜੀ ਬਿਲਕੁਲ ਇਸ ਗੱਲ ਦਾ ਕੋਈ ਸ਼ੱਕ ਨਹੀਂ ਆ ਜੀ ਬਿਲਕੁਲ ਕਰਦੇ ਨੇ ਜੀ ਅੱਛਾ ਜੀ ਸਾਨੂੰ ਇਹ ਦੱਸੋ ਕਿ ਅੱਜ ਤੁਸੀਂ ਜਾਨਵਰ ਵਗੈਰਾ ਕਿੰਨੇ ਰੱਖੇ ਹੋਏ ਨੇ ਸਰ ਸਾਡੇ ਕੋਲ ਜੀ ਇੱਕ ਮੱਝ ਵੱਡੀ ਅਤੇ ਦੋ ਕੱਟੇ ਨੇ ਅਤੇ ਤਿੰਨ ਬੱਚੇ ਨੇ
ਜੀ ਤੇ ਦੁੱਧ ਤੁਸੀਂ ਇੱਕ ਟਾਈਮ ਚੋਂਦੇ ਹੋ ਨਹੀਂ ਜੀ ਦੋ ਟਾਈਮ ਚੋਈਦਾ ਦੁੱਧ ਅਸੀਂ ਇਹਦਾ ਜੀ ਤੇ ਸ਼ਾਮ ਦਾ ਜਿਹੜਾ ਘਰ ਖਾ ਪੀ ਲਈਦਾ ਤੇ ਸਵੇਰ ਦਾ ਜਿਹੜਾ ਅਸੀਂ ਵੇਚਦੇ ਦਾ ਦੁਕਾਨ ਤੇ ਖਾਲ ਵੀ ਤਾਂ ਪਾਣੀ ਹੁੰਦੀ ਹੈ ਨਾ ਜੀ ਜੀ ਤੇ ਬਾਕੀ ਜ਼ਿਮੀਦਾਰਾ ਵਗੈਰਾ ਵੀ ਤੁਸੀਂ ਕਰਦੇ ਹੋ ਜ਼ਿਮੀਦਾਰਾ ਹੈ ਸਾਡੇ ਕੋਲ ਹੈ ਕੋਈ 3-4 ਕਿੱਲੇ ਹਾਂਜੀ ਵੀਵਰ ਆਓ ਚੱਲਦੇ ਹਾਂ ਮੇਰੇ ਬੈਕ ਸਾਈਡ 'ਤੇ ਪਿੰਡ ਮੌਜੂਦ ਆ ਤੁਹਾਨੂੰ ਪਿੰਡ ਦਿਖਾਉਂਦੇ ਹਾਂ ਜਿੱਦਾਂ ਮੈਂ ਕਿਹੜਾ ਵਲੋਗ ਬਣਾਇਆ ਤੁਹਾਨੂੰ ਪਸੰਦ ਆਇਆ ਹੋਣਾ ਵਾ ਅਤੇ ਤੁਸੀਂ ਇੱਕ ਮਿਹਰਬਾਨੀ ਕਰਿਆ ਕਰੋ ਕਿ ਮੇਰੇ ਚੈਨਲ ਨੂੰ ਲਾਈਕ ਕਰ ਦਿਆ ਕਰੋ ਸਬਸਕ੍ਰਾਈਬ ਕਰ ਦਿਆ ਕਰੋ ਨਾਲ ਬੈੱਲ ਆਈਕੋਨ ਦੇ ਬਟਨ ਨੂੰ ਪ੍ਰੈਸ ਕਰ ਦਿਆ ਕਰੋ ਅਤੇ ਹੁਣ ਮੌਸਮ ਜਿਹੜਾ ਹੈਗਾ ਵਾ ਮੌਸਮ ਸਰਦੀ ਫੀਲ ਹੋ ਰਹੀ ਹੈ ਕਿਉਂਕਿ ਫਸਲਾਂ ਆਪਣੇ ਚਾਰੇ ਪਾਸੇ ਫਸਲਾਂ ਮੌਜੂਦ ਹੈਗੀਆਂ ਵਾ ਅਤੇ ਹੁਣ ਮੈਂ ਇਹ ਸੋਚਿਆ ਕਿ ਉਹ ਨਾ ਹੁਣ ਮੈਂ ਵਾਪਸੀ ਕਰ ਲਵਾਂ ਇਨਸ਼ਾਅੱਲਾ ਮਿਲਾਂਗੇ ਅਗਲੀ ਵੀਡੀਓ 'ਤੇ ਅੱਲਾ ਹਾਫਿਜ਼।